दे कि पे ने जमी शर्म उतारी इन्होंने कंजरा ने। नहीं उठ कड़ महाराणी, पेक्या घर चलता है जहाँ कम, सहुरा घर नहीं चलता, खड़ी हो जा। इन्हें भी शर्म उतारी आने भी कम धंधा करना, किमें पे कुंभकारण वांगू कंजर खड़ा नहीं हो सकता। ये माँ बापा ने कुछ नहीं सिखाया, कंजरा ने डंगर मत्थे मारी जमीओ, जमी अकल नहीं दिती हैगी। उठ जा, बेबे आवाजा मारी जाती है। उठ जा नहीं, मैं तो आज सिर बहुत दुख रहा। क्यों गाला पवाएगी यार, रोज मेरी बेइज्जती करवानी है। टाइम नाल उठ जा कर, आ सारा काम बेबे करती है, तू सारा दिन बेली रहनी है। मैं की करा, हड भन्ननी हो रही है, उठने की कोशिश कर रही, उठे नहीं जा रहा। बड़ा हाल चलाया तू रात नूं, जेड़ा पैंच उठया नहीं जांदा। उठ जा यार, उठ जानी आ। एक तो माँ बोलती रहती इतों की, एक अच शरीर जमी नहीं साथ दे रहा, की करा। समझ नहीं आती अजकल जनानियां दी, बेलियां रहिंदियां ने, चंगा खांदियां ने पींदियां ने। ओ चाह भी फड़ा जी, नाले शरीर टुटी जाना मेरा भी। दोस्तों आप खेलते खेलते थक जाओगे, लेकिन विंजो पर गेम खत्म होने वाली नहीं, क्योंकि जहां पर है क्रिकेट, लूडो, फ्री सेल, स्नेक रस जैसे 100 से भी ज़्यादा गेम, और जैसी आपकी स्किल है वैसे ही गेम खेलो और जीतो लाखों का रिवार्ड। आप इसको पेमेंट को डायरेक्ट भी निकाल सकते हो, जैसे कि पेटीएम, UPI और बैंक में भी। सिर्फ गेमिंग नहीं, आप शॉपिंग भी कर सकते हो। विंजो स्टोर पर मिलता है आपको असफल्ट, माइनक्राफ्ट और फ्री फायर गेम की करंसी सबसे सस्ते दाम पर, और आप बिग बाजार, डोमिन और माइंत्रा, हॉटस्टार, गाना जैसे बड़े ब्रांड के आप कूपन भी ले सकते हो यहाँ पर। इतना नहीं दोस्तों, रोज विंजो स्पिनर घुमाकर आप जीत सकते हो रिवार्ड रोजाना, और 10 दिन लगातार इसको बनाकर आप जीत सकते हो बाइक, स्मार्टफोन और जैकपॉट अप टू 25 लाख। बहुत कुछ है दोस्तों विंजो पर, कितना कुछ बताऊं। आप जाकर विंजो को डाउनलोड करो और आप खुद का एक्सपीरियंस करो। ਆ ਦੇਖ ਲਾ, ਮਹਾਰਾਣੀ ਨੇ ਕੁਛ ਨਹੀਂ ਕਰਿਆ ਹੈਗਾ, ਸਾਰਾ ਐਵੇਂ ਪਿਆ, ਰਾਤ ਦੀਆਂ ਰੋਟੀਆਂ ਐਵੇਂ ਖਲਾਰਾ ਹੋਇਆ ਪਿਆ, ਜਿਹੇ ਬਿੱਲੀਆਂ ਕੁੱਤੇ ਮੂੰਹ ਮਾਰ ਦੇਣ। ਉੱਠ ਕੜੀ ਮਹਾਰਾਣੀ। ਸੋਰੀ ਮੰਮੀ ਜੀ, ਮੈਂ ਬਿਮਾਰ ਹੋ ਰਹੀ ਸੀ, ਮੈਂ ਤਾਂ ਉੱਠਿਆ ਨਹੀਂ। ਹਾਂ ਛੋਰੀ ਮੰਮੀ ਜੀ, ਹੈਂ ਐਵੇਂ ਕਹਿ ਕੇ ਸਾਰ ਦਿਆ ਕਰ, ਇਹੀ ਸਿਖਾਇਆ ਤੇਰੇ ਮਾਂ ਬਾਪਾ ਨੇ, ਜਾਂਦੀ ਸੋਰੀ ਕਹਿ ਦਿਆ ਕਰੀ, ਵੀ ਸੱਸ ਮੰਨ ਜਿਆ ਕਰੂਗੀ। ਐਡੀ ਸੱਸ ਕੂਲੀ ਨਹੀਂ ਜਿਹੜੀ ਮੰਨ ਜੂਗੀ। ਮੰਮੀ ਜੀ ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਬੈਕ ਪ੍ਰੋਬਲਮ ਆ, ਪਹਿਲਾਂ ਵੀ ਤਾਂ ਸਾਰੇ ਕੰਮ ਕਰਦੀ ਸੀਗੀ, ਵੈਸੇ ਵੀ ਸਾਰਾ ਕੰਮ ਕਰਕੇ ਪਈ ਸੀ ਮੈਂ, ਜਿਹੜੇ ਤੁਸੀਂ ਰੋਟੀ ਖਾਈ ਸੀ ਉਸ ਤੋਂ ਬਾਅਦ ਦੇ ਭਾਂਡੇ ਰਹਿ ਗਏ ਸੀਗੇ। ਅੱਛਾ, ਸਾਡੇ ਵਾਲੇ ਭਾਂਡੇ ਰਹਿ ਗਏ, ਸਾਡੇ ਵਾਲੇ ਨਹੀਂ ਮਾਂਜਣੇ ਤੇ, ਤੁਸੀਂ ਆਪਦੇ ਮਾਂਜ ਕੇ ਪੈ ਗਏ ਸੀ। ਆਹ ਰੋਟੀਆਂ ਪਈਆਂ ਨੇ ਐਵੇਂ, ਭਾਂਡੇ ਪਏ ਨੇ, ਤੇਰਾ ਤਾਂ ਭਾਂਡੇ ਚੱਲਦੇ ਨੇ ਵੀ ਚੱਲ ਜਾਂਦੇ ਨੇ, ਮੁੰਡਾ ਉਹ ਮੇਰਾ ਨਹੀਂ ਬੋਲਦਾ, ਹੈਂ ਪਤਾ ਨਹੀਂ ਕੀ ਮੰਗ ਰੱਖ ਰਿਹਾ। ਇਹੀ ਸਿਖਾਇਆ ਤੇਰੇ ਮਾਂ ਬਾਪਾ ਨੇ ਵੀ ਜਾ ਕੇ ਬਹਾਨਾ ਲਾ ਦੀ, ਪਈ ਰਿਹਾ ਕਈ ਮਹਾਰਾਣੀ ਬਣ ਕੇ। ਮੰਮੀ ਜੀ ਕੋਲੇ ਰਾਤ ਹੀ ਨਹੀਂ ਮਾਂਜੇ, ਤੁਸੀਂ ਰਾਤ ਪਿੱਛੇ। ਤੇਰਾ ਰੋਜ਼ ਦਾ ਕੰਮ ਹੈ, ਰਾਤ ਦਾ ਕੀ ਹੈ ਤੇਰਾ ਰੋਜ਼ ਦਾ ਕੰਮ ਆ, ਤੈਨੇ ਤਾਂ ਧੰਦਾ ਹੀ ਫੜ ਲਿਆ ਵੀ ਪੈ ਜਾ ਚੁੱਪ ਕਰਕੇ, ਖਲਾਰਾ ਪੇ ਸਾਫ ਕੇ ਬੁੜੀ ਇਕੱਠਾ ਕਰ ਲੇਗੀ, ਸ਼ਰਮ ਤਾਰੀ ਆ। ਆ ਕੰਗ ਮਾਜ ਮੰਡੇ, ਆ ਕੰਗ ਆ ਗਈ ਮੈਂ ਤਾਂ ਤੈਥੋਂ। ਕਿੰਨੀ ਕੁ ਗੱਲ ਸੀ ਜੇ ਮੰਮੀ ਆਪ ਕਰ ਦਿੰਦੇ, ਬਾਕੀ ਇੱਕ ਉਹ ਵੀ ਟਾਈਮ ਸੀ ਜਦੋਂ ਮੇਰੇ ਘਰ ਮਾੜਾ ਜਿਹਾ ਵੀ ਕੰਡਾ ਲੱਗਦਾ ਸੀ, ਸਾਰੇ ਘਰ ਦੇ ਆਲੇ ਦੁਆਲੇ ਹੋ ਜਾਂਦੇ, ਨਾਲ ਦੀ ਨਾਲ ਡਾਕਟਰ ਦੇ ਲੈ ਜਾਂਦੇ ਸੀਗੇ। ਇੱਕ ਇਹ ਨੇ ਇੰਨੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਪੁੱਛਣਾ ਤਾਂ ਕੀ ਸੀਗਾ, ਉਲਟਾ ਕਹਿੰਦੇ ਕਿ ਬਹਾਨੇ ਬਣਾਉਣੀ ਆ।
नंगा ने कुछ भी नहीं दिता। देख ला ए सौरे ने मोटरसाइकिल दिता, एक तेरे मां बाप ने खाली तोड़ता नंगा ने, एक मेरे पुत नूं साइकिल तक नहीं दिता हैगा। यही किस्मत वाला देख ला मोटरसाइकिल देता इन्हां नूं। चल आ जा पुत्तन दा। ओ ना बड़ा बोल दिया सच्चे। मैं तैनूं नहीं पता पुत्त, मैं इहदे नाल किवें कटदी आं, कुछ नहीं लैके आई। आ तेरे सौरे भी तो हैगे ने, इन्ना समान दिता। ਹੋਰ ਭੂਆ ਸਿਹਤ ਠੀਕ ਰਹਿੰਦੀ ਹੈ ਤੇਰੀ? ਬਈ ਮੈਂ ਤਾਂ ਠੀਕ ਹੈ ਪੁੱਤ, ਮੈਨੂੰ ਇਹ ਠੀਕ ਰਹਿਣ ਦੇਣਗੇ ਤਾਂ ਹੀ ਆ। ਕਿਉਂ ਭੂਆ ਇਹ ਕੀ ਕਹਿੰਦੇ ਨੇ ਤੈਨੂੰ? ਬਈ 12 ਵਜੇ ਤੱਕ ਤਾਂ ਪਈ ਰਹਿੰਦੀ ਆ ਉਹ, ਪਤਾ ਨਹੀਂ ਉਹਦੇ ਮਾਂ ਬਾਪਾਂ ਨੇ ਕੀ ਸਿਖਾਇਆ ਗਾ, ਕਹਿ ਕਹਿ ਕੇ ਠਾਲ ਨਹੀਂ ਪੈਂਦੀ ਆ। ਉਹ ਭੂਆ ਤੂੰ ਕੀ ਲੈਣਾ ਇਹਨਾਂ ਤੋਂ, ਆਪੇ ਕਰਦੇ ਰਹਿਣਗੇ, ਤੂੰ ਤਾਂ ਵਿੱਚ ਪੰਗੇ ਲੈਂਦੀ ਫਿਰੀ ਜਾਂਦੀ ਆ, ਤੂੰ ਆਪਦਾ ਆਰਾਮ ਆਰਾਮ ਕਰ ਲਿਆ ਕਰ। ਤੈਨੂੰ ਕੀ ਪਤਾ ਪ੍ਰਗਟ, ਤੇਰੇ ਫੁੱਫੜ ਤੇ ਯਾਰ ਮੈਂ ਇੰਨੇ ਕਿੰਨਾ ਕੰਮ ਚੱਕਿਆ ਤਾਂ ਹੀ ਆ ਘਰ ਬਾਰ ਬਣਾਇਆ ਗਾ। ਇਹ ਪਏ ਰਹਿਣਗੇ ਕਿੱਥੋਂ ਬਣਾ ਲੈਣਗੇ, ਕੱਲ ਨੂੰ ਇਹਨਾਂ ਦੇ ਵੀ ਨਿਆਣੇ ਹੋਣਗੇ, ਇਹ ਕੀ ਕਰਕੇ ਜਾਣਗੇ ਨਿਆਣੇ ਵਾਸਤੇ ਜਿੰਨਾ ਅਸੀਂ ਬਣਾਤਾ। ਚੱਲ ਕੋਈ ਨਾ ਭੂਆ, ਆਪੇ ਟਾਈਮ ਨਾਲ ਸਿਆਣੇ ਹੋ ਜਾਣਗੇ। ਮੈਂ ਤਾਂ ਸੋਚਿਆ ਮੈਂ ਜਾ ਭੂਆ ਨਾਲ ਹੀ ਮਿਲੇ ਹੋਊਂ, ਨਾਲੇ ਡੱਬਾ ਜਿਹਾ ਦੇਣ ਆਇਆ ਸੀਗਾ ਮੋਟਰਸਾਈਕਲ ਦਾ। ਅੱਛਾ ਜਿਉਂਦਾ ਰਹਿ, ਚੱਲ ਡੱਬਾ ਤੇ ਸਿੱਧਾ ਰਹਿ। ਹੋਰ ਦੱਸ ਬਾਈ ਕਿੱਥੇ ਆ? ਉਹ ਤਾਂ ਕੰਮ ਤੇ ਗਿਆ ਪੁੱਤ। ਕਦੋਂ ਆਊਗਾ? ਉਹ ਆਊਗਾ ਸ਼ਾਮ ਨੂੰ। ਤੂੰ ਰਹਿੰਦਾ ਹੋਏਗਾ? ਨਾ ਭੂਆ ਮੈਂ ਤਾਂ ਜਾਣਾ ਆਪਣੀ ਦੂਜੀ ਭੂਆ ਕੋਲ ਵੀ ਜਾ ਕੇ ਆਉਣਾ। ਵੀ ਉਹਦੇ ਕੋਲ ਸਵੇਰੇ ਵਗ ਜਾਈ, ਅੱਜ ਰਾਤ ਮੇਰੇ ਕੋਲੇ ਰਹਿ ਜਾ। ਉਹ ਨਹੀਂ ਭੂਆ, ਮੈਨੂੰ ਕੰਮ ਵਾਲੇ ਬੜਾ ਤੰਗ ਕਰਦੇ, ਮੈਂ ਤਾਂ ਅੱਜ ਛੁੱਟੀ ਲੈ ਕੇ ਆਇਆ ਸੀਗਾ। ਆ ਇੱਕ ਤੂੰ ਆ, ਕੰਮ ਧੰਦਾ ਕਰਦਾਂਗਾ, ਤੇਰੀ ਬਹੂ ਵੀ ਤੜਕੇ ਉੱਠ ਕੇ ਕੰਮ ਧੰਦਾ ਸਾਰਾ ਕਰਦੇ। ਇੱਕ ਆ ਸਾਡੇ ਵਾਲੀ ਦੇਖ ਲੈ, ਹਲੇ ਪਾਣੀ ਨਹੀਂ ਲੈ ਕੇ ਆਈ। ਨਹੀਂ ਨਿੰਮਾ ਪਾਣੀ ਲਿਆ ਭਾਈ ਪੁੱਤ, ਇਹਨੂੰ ਇੰਨਾ ਨਹੀਂ ਪਤਾ ਦੇਖ ਲਾ ਵੀ ਪਾਣੀ ਲੈ ਕੇ ਆਉਣਾ, ਕੱਦਾ ਬੈਠਾ ਤੂੰ। ਉਹ ਕੋਈ ਨਾ ਭੂਆ ਆ ਜੂਗੀ, ਵੀ ਰਿਸ਼ਤੇਦਾਰ ਕੋਈ ਆਇਆ ਵੀ ਪਾਣੀ ਤਾਂ ਨਹੀਂ ਪਿਲਾਉਣਾ। ਤੂੰ ਅੰਦਰ ਬੈਠ ਗਈ ਜਾ ਕੇ, ਤੈਨੂੰ ਇੰਨਾ ਨਹੀਂ ਪਤਾ ਤੁਸੀਂ ਪਾਣੀ ਪਿਲਾਉਣਾ ਗਾ। ਵੀਰੇ ਰੋਟੀ ਬਣਾ ਦਾ। ਨਾ ਬਾਬੀ ਰੋਟੀ ਨਾ ਬਣਾਈ, ਮੈਂ ਤਾਂ ਜਾਣਾ ਹੁਣ। ਇਹ ਵੀ ਕੋਈ ਪੁੱਛਣ ਵਾਲੀ ਗੱਲ ਆ ਵੀ ਰੋਟੀ ਬਣਾ ਦਾ? ਉਹਨੇ ਹਣ ਦੇ ਭੂਆ ਮੈਂ ਖਾਣੀ ਨਹੀਂ ਰਹੀ ਰੋਟੀ, ਮੈਂ ਜਾਣਾ ਨਾ। ਨਹੀਂ ਪੁੱਤ ਰੋਟੀ ਖਾ ਕੇ ਜਾਈ। ਆ ਗਿਆ ਪੁੱਤ? ਹਾਂ ਬੇਬੀ ਆ ਗਿਆ ਮੈਂ, ਆ ਰੱਖ ਦੇ। ਪ੍ਰਗਟ ਮਿਲ ਗਿਆ ਜੀ ਆਪਣਾ? ਹਾਂ ਹਾਂ ਬੇਬੀ ਪ੍ਰਗਟ ਆ ਗਿਆ ਸੀ ਦੁਕਾਨ ਤੇ, ਵਧੀਆ ਗੱਲਾਂ ਗੁੱਲਾਂ ਕਰਦੇ ਨੇ ਬੈਠੇ ਨੇ। ਉਹਨੂੰ ਮੋਟਰਸਾਈਕਲ ਮਿਲਿਆ ਨਵਾਂ ਤੈਨੂੰ ਪਤਾ? ਹਾਂ ਬੇਬੀ ਉਹ ਦੱਸਦਾ ਸੀ ਮੈਨੂੰ, ਕਹਿੰਦਾ ਮੇਰੇ ਸਹੁਰਿਆਂ ਨੇ ਮੋਟਰਸਾਈਕਲ ਦਿੱਤਾ। ਚੱਲ ਅੰਦਰ ਬਹਿ ਜਾ, ਪਾਣੀ ਪੂਣੀ ਪੀ ਲੈ। ਠੀਕ ਹੈ ਬੇਬੀ। ਠੀਕ ਹੈ। ਥੱਕ ਗਿਆ ਅੱਜ ਤਾਂ ਬਾਲਾ, ਭੈਣ ਚੋਦਾਂ ਨੇ ਤੰਗ ਕੀਤਾ। ਜਿਹੜਾ ਕੁਝ ਨਾ ਵੀ ਕਹਿਣਾ ਹੋਵੇ ਮੈਨੂੰ ਕਹਿੰਦੇ ਤੂੰ ਮੋਟਰਸਾਈਕਲ ਨਹੀਂ ਲੈ ਕੇ ਆਈ। ਯਾਰ ਤੈਨੂੰ ਪਤਾ ਬੇਬੇ ਦਾ ਸੁਭਾਅ ਹੀ ਐਵੇਂ ਦਾ, ਗੁੱਸਾ ਥੋੜਾ ਕਰੀ ਦਊਗਾ। ਨਾਲੇ ਤੂੰ ਸੱਚੀ ਮੋਟਰਸਾਈਕਲ ਲੈ ਕੇ ਨਹੀਂ ਆਈ ਯਾਰ, ਗੁੱਸਾ ਤਾਂ ਲੱਗਦਾ ਹੀ ਹੈ। ਤੁਹਾਨੂੰ ਵੀ ਪਤਾ ਮੇਰੇ ਘਰ ਦੀ ਕੰਡੀਸ਼ਨ ਕੀ ਆ, ਡੈਡੀ ਤੁਹਾਨੂੰ ਪਤਾ ਉਹ ਬਿਮਾਰ ਨੇ, ਮੇਰੀ ਮੰਮੀ ਇਕੱਲੀ ਜਿਹੀ ਕੀ ਕਰੀ ਜਾਵੇ। ਯਾਰ ਕੰਡੀਸ਼ਨ ਮੈਟਰ ਥੋੜਾ ਕਰਦੀ ਹੈ, ਭੈਣ ਚੋਂ ਲੋਕਾਂ ਨੇ ਤੁਰਨਾ ਹੁੰਦਾ, ਸਾਡੀ ਬੇਇੱਜ਼ਤੀ ਹੁੰਦੀ ਆਂਢ ਗੁਆਂਢ ਰਿਸ਼ਤੇਦਾਰੀ ਚ, ਰਿਵਾਜ ਬਣਿਆ ਹੋਇਆ ਮੋਟਰਸਾਈਕਲ ਦੇਣਾ, ਗੱਡੀ ਦੇਣੀ।
ਪਹਿਲਾ ਵਿਆਹ ਤੇ ਉਹ ਇੰਨਾ ਖਰਚ ਕਰਿਆ, ਉਦੋਂ ਲੋਕਾਂ ਤੋਂ ਫੜ ਫੜ ਕੇ ਤਾਂ ਮੇਰਾ ਵਿਆਹ ਕੀਤਾ, ਤੇ ਹੁਣ ਤੁਸੀਂ ਵੀ ਮੰਮੀ ਵਾਲੀ ਸਾਈਡ ਹੋ ਗਏ। ਤੁਹਾਨੂੰ ਤਾਂ ਮੇਰੀ ਸਾਈਡ ਹੋਣਾ ਚਾਹੀਦਾ ਸੀਗਾ ਵੀ ਮੈਂ ਕਿੱਥੋਂ ਲੈ ਕੇ ਆਉਂਗੀ। ਉਹ ਯਾਰ ਜਦੋਂ ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਉਹ ਕਿ ਹਾਂ ਮੋਟਰਸਾਈਕਲ ਦੇਵਾਂਗੇ, ਤੇਰਾ ਬਾਪੂ ਨਾਲ ਗੱਲ ਹੋਈ ਸੀ ਮੇਰੀ, ਬਾਅਦ 'ਚ ਮੁੱਕਰ ਗਏ ਨੇ ਯਾਰ। ਮੇਰੀ ਬੇਇੱਜ਼ਤੀ ਪਤਾ ਕਿੰਨੀ ਹੋਈ ਸੀ ਰਿਸ਼ਤੇਦਾਰੀ 'ਚ, ਮੈਂ ਤਾਂ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਕਿਤੇ ਵੀ। ਤੇ ਫਿਰ ਮੈਂ ਹੁਣ ਆਪਦੇ ਘਰਦਿਆਂ ਨੂੰ ਕਹਿੰਦੀ ਵੀ ਨਹੀਂ ਚੰਗੀ ਲੱਗਦੀ ਹੈਗੀ, ਹੁਣ ਉਹਨਾਂ ਨੂੰ ਕੀ ਕਹਾਂ ਵੀ ਮੈਨੂੰ ਮੋਟਰਸਾਈਕਲ ਚਾਹੀਦਾ। ਕਹਿ ਦੇ ਯਾਰ ਕੀ ਫਰਕ ਪੈਂਦਾ ਹੈ, ਲੋਕ ਮੱਝਾਂ ਦਿੰਦੇ ਨੇ, ਬੜਾ ਕੁਝ ਦਿੰਦੇ ਨੇ ਯਾਰ। ਤੇ ਫਿਰ ਲੋਕਾਂ ਕੋਲੇ ਪੈਸਾ ਵਾ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ। ਮੈਨੂੰ ਨਹੀਂ ਪਤਾ ਇਸ ਗੱਲ ਦਾ ਯਾਰ, ਜਦੋਂ ਮੇਰੀ ਭੈਣ ਦਾ ਵਿਆਹ ਹੋਇਆ ਸੀ ਨਾ, ਸਭ ਕੁਝ ਦਿੱਤਾ ਸੀ, ਮੋਟਰਸਾਈਕਲ ਦਿੱਤਾ, ਗੱਡੀ ਦਿੱਤੀ ਆ, ਮੱਝ ਦਿੱਤੀ ਆ, ਹੋਰ ਬੜਾ ਕੁਝ ਦਿੱਤਾ ਸਮਾਨ, ਤੇ ਸਾਨੂੰ ਨਾ ਮਿਲੇਗਾ, ਗੁੱਸਾ ਤਾਂ ਲੱਗੇਗਾ। ਆਂਢ ਗੁਆਂਢ ਦੇ ਜਨਾਨੀਆਂ ਹੀ ਆ ਕੇ ਬਹਿ ਜਾਂਦੀਆਂ ਨੇ ਭੈਣ ਚੋਂ, ਰੋਜ਼ ਪੁੱਛਦੀਆਂ ਨੇ ਆ ਕੇ ਆ ਦਿੱਤਾ ਸਮਾਨ ਕੀ ਵਿਖਾਓ, ਤੁਹਾਡੀ ਨੂੰਹ ਕੀ ਲਿਆਂਦਾ, ਕੀ ਵਿਖਾਈਏ। ਇਹ ਚ ਹੁਣ ਮੇਰੀ ਗਲਤੀ ਹੈਗੀ, ਜੋ ਮਰਜ਼ੀ ਸਮਝ, ਮੈਂ ਨਹੀਂ ਕਹਿ ਸਕਦੀ। ਤੇਰੇ ਪਿਓ ਨੂੰ ਕਹਦੇ ਫੋਨ ਕਰਕੇ, ਤੇਰੇ ਭਰਾਵਾਂ ਨੂੰ, ਉਹ ਰੋਜ਼ ਰੋਜ਼ ਕਿੱਥੋਂ ਕਰਨਗੇ, ਸਾਡੇ ਕੋਲ ਨਹੀਂ ਹੈਗਾ ਕੁਛ ਵੀ। ਮੇਰੀ ਗੱਲ ਸੁਣ ਲੈ, ਫਾਲਤੂ ਨਾ ਬੋਲੀ, ਤੇਰੇ ਮੈਂ ਦੱਸਤਾ ਮੈਨੂੰ ਗੁੱਸਾ ਬਹੁਤ ਚੜ ਗਿਆ, ਜੇ ਮੇਰੀ ਬੇਬੇ ਬਾਰੇ ਜਾਂ ਮੇਰੇ ਬਾਰੇ ਗਲਤ ਬੋਲੀ ਨਾ, ਸਾਲੀ ਨੂੰ ਇੱਥੇ ਜਾਨੋਂ ਮਾਰ ਦਾਂਗਾ ਮੈਂ ਤੈਨੂੰ। ਤੇ ਫਿਰ ਤੁਸੀਂ ਆਪਦੀ ਬੇਬੇ ਨੂੰ ਵੀ ਸੰਭਾਲ ਲਿਆ ਕਰੋ, ਮੇਰੇ ਤੇ ਚੜ ਜਾਂਦੇ ਹੋ ਆ ਕੇ ਹਰ ਵਾਰ, ਇਹੋ ਜਿਹਾ ਵੀ ਮੈਂ ਕੀ ਬੋਲਦਾ, ਗੋਲੀ ਨਹੀਂ ਮਾਰਤੀ ਕਿਸੇ ਦੇ। ਉਹਨਾਂ ਨੂੰ ਚੁੱਪ ਕਰਕੇ ਫੋਨ ਕਰਦੇ ਕਿ ਮੋਟਰਸਾਈਕਲ ਦੇ ਦੇਣ, ਜਿਵੇਂ ਮਰਜ਼ੀ ਕਿਸ਼ਤਾਂ 'ਤੇ ਮਿਲ ਜਾਂਦਾ ਫੜਾ ਦੇਣ। ਮੈਂ ਨਹੀਂ ਕਰ ਸਕਦੀ, ਤੈਨੂੰ ਕਹਿ ਰਿਹਾ ਮੈਂ, ਸਾਡੀ ਇੱਜ਼ਤ ਬਣਾ ਦੇ, ਮੈਂ ਕੰਮ ਖਰਾਬ ਹੋ ਜਾਣਾ ਇੱਥੇ, ਗੁੱਸਾ ਚੜ ਰਿਹਾ ਮੈਨੂੰ। ਭੈਣ ਚੋਦਾਂ ਨੇ ਇੱਕ ਕੋਲੀ ਤੱਕ ਨਹੀਂ ਦਿੱਤੀ, ਤੇ ਫਿਰ ਕਿੱਥੋਂ ਕਰਨਗੇ ਉਹ, ਵਿਆਹ ਕਰਦਾ ਥੋੜਾ ਗਾ ਉਹ, ਵਿਆਹ ਕਰਦਾ ਸਾਡੇ ਤੇ ਆਸਾਨ ਕੀਤਾ, ਦੁਨੀਆਂ ਦਾ ਵਿਆਹ ਹੁੰਦਾ ਯਾਰ, ਆਸਾਨ ਕੀਤਾ ਸਾਡੇ ਤੇ ਵਿਆਹ ਕਰਕੇ। ਭੈਣ ਚੋ ਉੱਥੇ ਉੱਥੇ ਦਾਰੂ ਨਹੀਂ ਚਲਾਈ ਉਹਨਾਂ ਨੇ, ਨਾ ਮੀਟ ਚਲਾਇਆ, ਉੱਥੇ ਰਿਸ਼ਤੇਦਾਰ ਰੁੱਸ ਰੁੱਸ ਕੇ ਬਾਹਰ ਭੱਜਦੇ ਸੀ ਟੈਂਟ ਚੋਂ, ਮੇਰਾ ਉੱਥੇ ਨੱਕ ਕਟਾ ਕੇ ਰੱਖਤਾ ਤੁਸੀਂ। ਉਸ ਟਾਈਮ ਵੀ ਚੁੱਪ ਕਰਕੇ ਮੈਂ, ਚੱਲ ਕੋਈ ਗੱਲ ਨਹੀਂ ਵਿਆਹ ਲੱਗ ਦੇਣਾ, ਤੁਸੀਂ ਜੋ ਮਰਜ਼ੀ ਸਮਝੋ, ਮੈਂ ਘਰੇ ਨਹੀਂ ਕਹਿ ਸਕਦੀ ਗੱਲ ਖਤਮ। ਤੈਨੂੰ ਮੈਂ ਕਹਿਤਾ ਫੋਨ ਕਰਦੇ ਘਰ ਚੁੱਪ ਕਰਕੇ, ਕਿੱਥੋਂ ਕਰਨਗੇ ਉਹ, ਤੁਹਾਡਾ ਰੋਜ਼ ਦਾ ਹੀ ਹੋ ਗਿਆ, ਕਦੇ ਤੁਹਾਡੀ ਮੰਮੀ ਬੋਲਣ ਲੱਗ ਜਾਂਦੀ ਹੈ, ਕਦੇ ਤੁਸੀਂ, ਕਦੇ ਮੈਨੂੰ ਇੱਕ ਦਿਨ ਵੀ ਸੁੱਖ ਦਾ ਕੱਟਣ ਦਿੱਤਾ ਇੱਥੇ। ਜ਼ਿਆਦਾ ਨਾ ਬੋਲ ਮਾਰੀ ਸਾਲੇ ਦੀ, ਹੈਂ ਫਾਲਤੂ ਬੋਲੀ ਨਾ, ਮੈਂ ਸਾਲੇ ਨੂੰ ਇੱਥੇ ਮਾਰ ਦਾਂਗਾ, ਕਮਾ ਖਰਾਬ ਕੀਤਾ। ਫੋਨ ਕਰਦੇ ਮੋਟਰਸਾਈਕਲ ਚਾਹੀਦਾ ਸਾਨੂੰ, ਮੈਂ ਪ੍ਰਗਟ ਨੂੰ ਜਵਾਬ ਦੇਣਾ ਚਾਹੁੰਦਾ ਕਿ ਆ ਬੁਲਟ ਬੁਲਟ ਚਾਹੀਦਾ, ਨਾਲੇ ਛੋਟਾ ਮੋਟਾ ਨਹੀਂ ਮੈਂ ਲੈਣਾ, ਆ ਬੁਲਟ ਮੋਟਰਸਾਈਕਲ ਚਾਹੀਦਾ, ਬੁਲਟ ਚਾਹੀਦਾ, ਬੁਲਟ ਕਹਿ ਦੀ ਉਹਨਾਂ ਨੂੰ। ਡੈਡੀ ਦਾ ਤਾਂ ਇਲਾਜ ਹੋ ਨਹੀਂ ਪਾ ਰਿਹਾ ਘਰਦਿਆਂ ਤੋਂ, ਬੁਲਟ ਕਿੱਥੇ ਦੇ ਦੇਣਗੇ, ਇੱਕ ਇੱਕ ਟਾਈਮ ਦੀ ਰੋਟੀ ਤੋਂ ਮੁਹਤਾਜ ਹੋਏ ਪਏ ਨੇ ਮੇਰੇ ਘਰ ਦੇ। ਯਾਰ ਮੈਨੂੰ ਨਹੀਂ ਪਤਾ ਹੈਗਾ ਕਿ ਮੇਰੇ ਬੇਬੇ ਨੂੰ ਤੰਗ ਕਰੋਗੇ, ਗਲਤ ਬੋਲੋਗੇ, ਮੈਂ ਤਾਂ ਐਵੇਂ ਹੀ ਕਰਾਂਗਾ ਤੇਰੇ ਨਾਲ, ਠੀਕ ਹੈ, ਚੰਗਾ ਮੈਂ ਚੱਲਿਆ। ਮੈਂ ਕਦੋਂ ਬੋਲਦਾ ਗਲਤ ਉਹਨਾਂ ਨੂੰ, ਜੋ ਕਹਿੰਦੇ ਨੇ ਸਾਰਾ ਕੰਮ ਕਰਦੀ ਆ ਘਰ ਦਾ, ਹੁਣ ਮੈਂ ਮੰਮੀ ਨੂੰ ਵੀ ਕੀ ਕਹਾਂ ਆਪਣੇ ਨੂੰ। ਗੱਲ ਕਰਨ ਦਾ ਬਹੁਤ ਦਿਲ ਕਰ ਰਿਹਾ ਸੀਗਾ, ਮੈਂ ਅੱਜ ਤੱਕ ਤੁਹਾਡੇ ਤੋਂ ਕੁਛ ਨਹੀਂ ਲੁਕੋਇਆ, ਪਰ ਮੈਂ ਤੁਹਾਨੂੰ ਸੱਚ ਦੱਸਾਂ, ਅੱਜ ਫਿਰ ਇਹਨਾਂ ਨੇ ਮੈਨੂੰ ਕੁੱਟਿਆ, ਵੀਰੇ ਬੁਲਟ ਦੀ ਡਿਮਾਂਡ ਮੰਗ ਕਰ ਰਹੇ ਨੇ। ਅੱਛਾ, ਆਪਾਂ ਤਾਂ ਪਹਿਲਾਂ ਵਿਆਹ ਬੜੀ ਮੁਸ਼ਕਲ ਨਾਲ ਕੀਤਾ ਜੀ, ਕਰਜ਼ੇ ਕੁਰਜ਼ੇ ਸਾਰਾ ਸਿਰ ਤੇ ਖੜਾ ਹੈਗਾ, ਉਹ ਵੀ ਉਤਾਰਨਾ ਜੀ ਹੈ, ਤੇ ਤੁਹਾਨੂੰ ਪਤਾ ਹੀ ਆ ਹੁਣ ਹਾਲਾਤ ਆਪਣੇ ਮਾੜੀ ਨੇ, ਤੁਹਾਨੂੰ ਪਤਾ ਹੀ ਤਾਂ ਹੈਗਾ ਸਾਰਾ ਕੁਛ, ਸਮਝਾਉਣਾ ਸੀ ਤੁਸੀਂ ਆਪ।
ਵੀਰੇ ਮੈਂ ਕੀ ਕਹਾਂ ਜੇ ਮੈਂ ਬੋਲਦੀ ਹਾਂ ਤਾਂ ਅੱਗੋਂ ਮੈਨੂੰ ਮੈਨੂੰ ਵੀਰੇ ਸਾਰੇ ਕੁੱਟਣ ਨੂੰ ਪੈ ਜਾਂਦੇ ਆ ਇਹਨਾਂ ਦੀ ਮੰਮੀ ਉਹ ਮੈਨੂੰ ਇੰਨਾ ਤੰਗ ਕਰਦੀ ਆ ਮੈਂ ਸਮਝਾਉਂਗਾ ਕੋਈ ਗੱਲ ਨਹੀਂ ਵੀਰੇ ਤੁਸੀਂ ਹੈਲੋ ਹਾਂਜੀ ਹਾਂਜੀ ਵੀਰੇ ਤੁਸੀਂ ਪਲੀਜ਼ ਰਿਕੁਐਸਟ ਹੈ ਡੈਡੀ ਤੇ ਮੰਮੀ ਨਾਲ ਇਸ ਦੇ ਬਾਰੇ ਕੋਈ ਗੱਲ ਨਾ ਕਰਿਓ ਨਹੀਂ ਕਰਾਂਗੇ ਨਹੀਂ ਕਰਾਂਗੇ ਹਾਂ ਠੀਕ ਹੈ ਵੀਰੇ ਓਕੇ ਚਲੋ ਓਕੇ ਮੈਂ ਕੀ ਕਰਾਂ मम्मा कैसी है पापा कैसा है पुत्र क्या हो गया कितने हो गया चिड़िया है ना चिड़ी आप लेके आइए हाँ लेके आ मगे ना कूरी कितने है तू कुत्ता कितने अपना कुत्ता दूर गया ना भज गया मम्मा कितने मम्मा मम्मा तो आ गई मम्मा आ गई सत श्री अकाल वीरे सत श्री अकाल और पानी पीऊ का पुत्र करे सारे ठीक ठाक ने हाँ पहने ठीक ने सारे आज के में होने हुए बिना दसे बस इधर काम जा आया सी ते भाई के बड़ा कहना गेड़ा मारे मजा लग नहीं हो गई जमा हो ठीक रहने हो हाँ वीरे बहुत बढ़िया ਵੀਰੇ ਡੈਡੀ ਕਿਵੇਂ ਨੇ ਹੁਣ ਘਰੇ ਹਾਂ ਡੈਡੀ ਠੀਕ ਹੈ ਹੁਣ ਖਰਚਾ ਪਾਣੀ ਵਧੀਆ ਚੱਲੀ ਜਾਂਦਾ ਹਾਂ ਚੱਲੀ ਜਾਂਦਾ ਬਸ ਥੋੜ੍ਹਾ ਜਿਹਾ ਕਰਜ਼ਾ ਰਹਿ ਗਿਆ ਅਤੇ ਕੋਈ ਨਾ ਵੀਰੇ ਟੈਨਸ਼ਨ ਨਾ ਲਿਆ ਤੁਸੀਂ ਹੈ ਨਾ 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 ਕੋਈ ਨਹੀਂ ਚੱਲ ਟੈਨਸ਼ਨ ਕਿਸ ਗੱਲ ਦੀ ਨਹੀਂ ਕੀ ਪਾਣੀ ਪੁੱਤ ਲਓ ਲਓ ਵੀਰੇ ਹਾਂ ਭੈਣੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ ਹਾਂ ਬੋਲ ਭੈਣੇ ਕੀ ਗੱਲ ਹੋ ਗਈ ਵੀਰੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰੱਖਿਆ ਇਹਨਾਂ ਨੇ ਕਿਉਂ ਨਾ ਮੇਰੀ ਸੱਸ ਟਿਕਣ ਦਿੰਦੀ ਆ ਨਾ ਮੇਰੇ ਘਰ ਵਾਲਾ ਬਸ ਦਾਜ ਦੇਜ ਨੂੰ ਲੈ ਕੇ ਤਾਨੇ ਮੈਨੇ ਮਾਰਦੇ ਨੇ ਜੇ ਕੋਈ ਮੋਟਰਸਾਈਕਲ ਲੈ ਆਊਗਾ ਤਾਂ ਮੈਨੂੰ ਕਹਿੰਦੇ ਤੂੰ ਬੁਲਟ ਲੈ ਕੇ ਆ ਜੇ ਕੋਈ ਬੁਲਟ ਲੈ ਆਊਗਾ ਕਹਿਣਗੇ ਗੱਡੀ ਲੈ ਕੇ ਆ ਵੀਰੇ ਮੈਂ ਕੀ ਕਰਾਂ ਉੱਥੋਂ ਦੀ ਸ਼ਰਾਬ ਇੰਨੀ ਪੀਂਦਾ ਨਸ਼ਾ ਉੱਥੋਂ ਦੀ ਬਹੁਤ ਜ਼ਿਆਦਾ ਕਰਦਾ ਪੀ ਕੇ ਆ ਕੇ ਮੈਨੂੰ ਰੋਜ਼ ਕੁੱਟਦਾ ਉੱਥੋਂ ਦੀ ਮੇਰੀ ਸੱਸ ਉਂਗਲਾ ਲਾ ਦਿੰਦੀ ਆ ਮੈਨੂੰ ਕਦੇ ਇਹ ਤੱਕ ਨਹੀਂ ਪੁੱਛਿਆ ਵੀ ਤੂੰ ਰੋਟੀ ਖਾਧੀ ਹੈ ਕਿ ਨਹੀਂ ਮਾਫ ਕਰੀ ਭੈਣੇ ਸਾਨੂੰ ਨਹੀਂ ਪਤਾ ਸੀ ਜੇ ਐਵੇਂ ਦਾ ਨਿਕਲੂਗਾ ਵੀਰੇ ਆਪ ਰੋਟੀ ਖਾ ਜਾਂਦੇ ਨੇ ਜੇ ਮੈਂ ਬਣਾ ਕੇ ਵੀ ਰੱਖ ਦਿੰਦੀ ਹਾਂ ਮੇਰੇ ਸੱਸ ਕੁੱਤਿਆਂ ਨੂੰ ਤਾਂ ਪਾ ਦਿੰਦੀ ਹੈ ਪਰ ਮੇਰੇ ਲਈ ਰੋਟੀ ਤੱਕ ਨਹੀਂ ਰੱਖਦੀ ਹੈਗੀ ਬਹੁਤ ਵਾਰੀ ਐਵੇਂ ਮੈਨੂੰ ਭੁੱਖ ਹੀ ਸੋਣਾ ਪੈਂਦਾ ਕੋਈ ਨਾ ਭੈਣੇ ਮੈਂ ਕਰੂੰਗਾ ਗੱਲ ਵੀਰੇ ਨਾਲ ਅਤੇ ਡੈਡੀ ਨਾਲ ਅਤੇ ਨਾਲੇ ਇਹ ਹੁਣ ਸਾਰਾ ਕੁਝ ਦਿੱਤਾ ਤੁਸੀਂ ਇਹਨਾਂ ਨੂੰ ਇਹਨਾਂ ਦੇ ਕਹਿਣ 'ਤੇ ਆਪਾਂ ਵਿਆਹ ਵੀ ਇੱਥੇ ਤੱਕ ਤਕੜਾ ਕੀਤਾ ਅਜੇ ਤਾਂ ਉਹ ਨਹੀਂ ਕਰਜ਼ਾ ਉਤਰਿਆ
कोई ना भैने तेनू पता ही है तेरे ब्याह ते किन्ना खर्चा किया है अजे तो वो नहीं करजा उतरिया वीरे इन्हां नूं कौन समझावे जिहड़ी तुसीं इन्नी मेहनत नाल मैनूं गुठी पाई सी वह भी चक के बेच गया सिर्फ एक दारू पिछे मेरे निशान पाए पे ने मेरे कुट कुट के बैठे तक नहीं जाता जे तदे मैं कहता भी अज मेरे दर्द हुंदा दवाई तां की दवाउणी है कहंदे तू पखंड करदी आ कोई ना भैने टेंशन ना ले मैं घर जाके करदा गल मेरे मैंने एक एक मिनट कढ़ना औखा होया पिया इत्थे ना मैं मम्मी नाल गल कर सकदी ना डैडी नाल थानू भी पता हुण डैडी दी की कंडीशन होई पई आ ਕੱਲ ਤਾਂ ਉਹੀ ਹੈ ਨਾ ਜੇ ਉਹਨੂੰ ਪਤਾ ਲੱਗ ਗਿਆ ਹੋਰ ਟੈਨਸ਼ਨ ਲੈ ਜੂਗਾ ਬਾਕੀ ਚੱਲ ਦੇਖਦੇ ਹਾਂ ਸਮਝਾਉਂਦੇ ਹਾਂ ਇਹਨਾਂ ਨੂੰ ਜੇ ਸਮਝ ਗਏ ਤਾਂ ਵੀਰੇ ਹੁਣ ਅੱਗੇ ਸ਼ਮੀਤ ਵੀ ਵੱਡੀ ਹੋ ਰਹੀ ਆ ਵਾਲੇ ਕੀ ਪੁੱਛਦੇ ਆ ਇਹਨੂੰ ਵੀ ਨਹੀਂ ਕੁਛ ਖਾਣ ਪੀਣ ਨੂੰ ਲਿਆ ਕੇ ਦਿੰਦੇ ਹੈਗੇ ਕੋਈ ਨਾ ਬਣੇ ਹੌਸਲਾ ਰੱਖ ਬਾਕੀ ਇਹ ਸ਼ਮੀਤ ਨੂੰ ਕੋਈ ਨਹੀਂ ਹੋ ਜੂਗੀ ਵੱਡੀ ਹੈ ਜੀ ਸਿਆਣੀ ਹੈ ਇਹਦੇ ਕੰਨੀ ਦੇਖ ਲੈ ਵੀਰੇ ਜਦ ਦੇਖੋ ਬਸ ਸਵੇਰੇ ਉੱਠਦੇ ਬਹਿੰਦੇ ਸੌਂਦੇ ਖਾਂਦੇ ਬਸ ਦਾਜ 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 ਵੀਰੇ ਸੂਲੀ ਚਾੜ ਰੱਖਿਆ ਉਹਨਾਂ ਨੇ ਮੈਨੂੰ ਦਾਜ ਪਿੱਛੇ ਮੈਂ ਕਿੱਧਰ ਜਾਵਾਂ ਮੈਨੂੰ ਕੁਛ ਸਮਝ ਨਹੀਂ ਆ ਰਿਹਾ ਵੀਰੇ ਰਾਤ ਨੂੰ ਜਦ ਸੋਨੀ ਉਦੋਂ ਵੀ ਬਸ ਇੱਕੋ ਚੀਜ਼ ਮੇਰੇ ਦਾਜ ਦਾਜ ਦੀ ਆਵਾਜ਼ ਮੇਰੇ ਕੰਨਾਂ 'ਚ ਗੂੰਜਦੀ ਰਹਿੰਦੀ ਆ ਤੁਹਾਨੂੰ ਪਤਾ ਹੀ ਭੈਣੇ ਜਿੰਨੇ ਜੁਗੇ ਹੈਗੇ ਸੀ ਆਪਾਂ ਦਿੱਤੇ ਆ ਚੱਲ ਕੋਈ ਨਾ ਹੌਸਲਾ ਰੱਖ ਕਰਦੇ ਹਾਂ ਕੋਈ ਹੱਲ ਭੁੱਖ ਲੱਗੀ ਪਈ ਆ ਸਵੇਰ ਦਾ ਕੁਛ ਖਾਇਆ ਵੀ ਨਹੀਂ ਹੈਗਾ ਚੱਲ ਰੋਟੀ ਤਾਂ ਮੈਂ ਬਣਾ ਕੇ ਗਈ ਸੀ ਰੋਟੀ ਕਿੱਦਾਂ ਕੀਤੀ ਆ ਹੁਣ ਫੇਰ ਖਾਣ ਆ ਗਈ ਰੋਟੀ ਮੰਮੀ ਭੁੱਖ ਲੱਗੀ ਸੀ ਰੋਟੀ ਬਣਾਉਣ ਲੱਗ ਗਈ ਆ ਆ ਚੱਕਲਾ ਵੇਲਣਾ ਨਾ ਹੀ ਟੁੱਟਿਆ ਪਿਆ ਆਪਦੀ ਪੇਟੀ ਚੋਂ ਕੱਢ ਲੈ ਮੰਮੀ ਮੇਰੇ ਕੋਲੇ ਤਾਂ ਹੈ ਨਹੀਂਗਾ ਤੂੰ ਲੈ ਕੇ ਕੀ ਆਈ ਆ ਜਿਹੜੀ ਚੀਜ਼ ਪੁੱਛੇ ਹੈ ਨਹੀਂਗਾ ਕੁਛ ਲੈ ਕੇ ਵੀ ਆਈ ਆ ਦਿੱਤਾ ਵੀ ਤੇਰੇ ਮਾਂ ਬਾਪਾ ਨੇ ਤੈਨੂੰ ਕੁਛ ਇੰਨਾ ਵੱਡਾ ਵਿਆਹ ਕਰਤਾ ਮੇਰਾ ਦਿੱਤਾ ਕੀ ਨਹੀਂ ਹੈਗਾ ਅਸੀਂ ਨਹੀਂ ਕਰਿਆ ਆਪਦੀ ਕੁੜੀ ਦਾ ਤੁਸੀਂ ਤਾਂ ਹਰ ਵਾਰ ਵੀ ਤਾਂ ਕਰਿਆ ਤੇਰੇ ਬਾਪ ਨੇ ਕੱਲੇ ਨੇ ਨਹੀਂ ਇਦਾਂ ਨਹੀਂ ਕਰਿਆ ਤੇਰਾ ਵਿਆਹ ਤੁਸੀਂ ਤਾਂ ਮੰਮੀ ਪਤਾ ਨਹੀਂ ਕਿਉਂ ਮੇਰੀ ਜਾਨ ਲੈਣੀ ਕਰ ਗਈ ਮੰਮੀ ਤੁਹਾਨੂੰ ਵੀ ਪਤਾ ਹੋਣਾ ਇੱਕ ਤਾਂ ਮੇਰੇ ਡੈਡੀ ਮੰਜੇ 'ਚ ਪਏ ਨੇਗੇ ਮੇਰੇ ਮੰਮੀ ਨੇ ਕੱਲੇ ਕਮਾਉਣ ਵਾਲੇ ਭਾਈ ਨੇ ਉਹਨਾਂ ਨੂੰ ਕੁਝ ਕੁਝ ਡੈਡੀ ਤੇਰਾ ਬਿਮਾਰ ਆ ਉਧਰੋਂ ਤੂੰ ਬਿਮਾਰ ਸਾਡੇ ਪੱਲੇ ਪਾਤੀ ਹੈ ਅੱਗੋਂ ਤੂੰ ਜਵਾਨ ਲੜਾਉਣੀ ਆ ਮੰਮੀ ਮੈਂ ਕੀ ਕਰਕੇ ਮਾਰੂੰਗੀ ਤੇਰੇ ਮੰਮੀ ਮੈਨੂੰ ਮਾਫ ਕਰ ਦੇ ਮੈਂ ਅੱਗੇ ਮਾਫ ਕਰਦੀ ਆ 24 ਘੰਟੇ ਪਈ ਰਹਿਣੀ ਆਗੀ ਨਾ ਕੰਮ ਕਰਨ ਦਾ ਕਰਦੀ ਆ ਸਾਰਾ ਹੀ ਭਾਂਡੇ ਪਏ ਰਹਿੰਦੇ ਨੇ ਕਦੇ ਕੁਛ ਕਰੇ ਪਏ ਰਹਿੰਦਾ ਕੁਛ ਕਰਦੀ ਵੀ ਆ ਪੇਟੀ ਚੋਂ ਨਹੀਂ ਸਮਾਨ ਕੱਢਦੀ ਜੇ ਕੁਛ ਲੈ ਕੇ ਆਵੇ ਤਾਂ ਕੱਢੇ ਮੰਮੀ ਜਿੰਨਾ ਸਮਾਨ ਸੀ ਮੈਂ ਸਾਰਾ ਕੱਢ ਲਿਆ ਕੀ ਕੱਢਿਆ ਮੈਨੂੰ ਤਾਂ ਦਿੰਦਾ ਨਹੀਂ ਆ ਮੇਰਾ ਹੀ ਖਰੀਦਿਆ ਹੋਇਆ ਸਾਰਾ ਨਕੰਮੀ ਕਿਸੇ ਥਾਂ ਦੀ ਪੱਲੇ ਪੈ ਗਏ ਸਵੇਰ ਦੀ ਰੋਟੀ ਵੀ ਨਹੀਂ ਖਾਈ ਹੈਗੀ ਬਿਮਾਰ ਹੋ ਵੱਖ ਤੋਂ ਨਾ ਕਿਸੇ ਨੇ ਦਵਾਈ ਪੁੱਛੀ ਨਾ ਇਹ ਪੁੱਛੇ ਵੀ ਤੁਸੀਂ ਖਾਇਆ ਕਿ ਨਹੀਂ ਖਾਇਆ ਜਦੋਂ ਦੇਖੋ ਹੱਟਦਾ ਹੈ ਮੈਨੂੰ ਤਾਂ ਕੱਲੇ ਬਸ ਸਮਾਨ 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 ਚਾਹੀਦਾ ਇਹੀ ਕੁਛ ਨਹੀਂ ਕਿਹਾ ਸੀ ਮੇਰੀ ਜ਼ਿੰਦਗੀ 'ਚ ਮੈਂ ਆਪ ਕੁਛ ਨਹੀਂ ਖਾਇਆ ਅਸ਼ਮੀਤ ਨੂੰ ਕਿੱਥੋਂ ਕੁਛ ਦਊਂਗੀ ਮੇਰੇ ਨਾਲ ਮੇਰੀ ਕੁੜੀ ਵੀ ਭੁੱਖੀ ਮਰ ਰਹੀ ਆ ਪਤਾ ਨਹੀਂ ਕਿਉਂ ਰੱਬ ਨੇ ਇੱਕ ਗਰੀਬੀ ਉੱਤੋਂ ਦੀ ਮਾਂ ਬਾਪ ਉਹ ਨਹੀਂ ਸਹੀ ਸਲਾਮਤ ਰੱਖੇ ਕੀ ਕਰਾਂ ਕਿੱਧਰ ਜਾਵਾਂ ਕੀ ਮੇਰੇ ਮਾਂ ਬਾਪ ਕਰਨ ਕਿੱਦਾਂ ਇਹਨਾਂ ਨੂੰ ਅਸੀਂ ਦਾਜ ਦਈਏ ਔਰ ਕਿੰਨਾ ਕੁ ਦੇਈ ਜਾਣਾ ਵੀ ਇਲਾਜ ਤੱਕ ਕਰਵਾਇਆ ਨਹੀਂ ਜਾਂਦਾ ਉਹਨਾਂ ਤੋਂ ਕਰੇ ਇਹ ਗੱਲ ਮੈਂ ਕਰ ਲਾ ਹੈਗੇ ਕਿੰਨੀ ਮਿੱਠੀ ਪਈ ਆ ਸ਼ਮੀਤ ਕਿੰਨੀ ਚੋਣੀ ਲੱਗਦੀ ਆ
ਤੈਨੂੰ ਨਵੇਂ ਕੱਪੜੇ ਦਵਾ ਕੇ ਲੈ ਕੇ ਆਊਂਗੀ ਸਵੇਰ ਨੂੰ, ਸੋਹਣੇ ਸੋਹਣੇ ਪਰੀਆਂ ਵਾਲੇ ਕੱਪੜੇ ਪਾਊਗੀ ਸ਼ਮੀਤ, ਹੈ ਨਾ ਸ਼ਮੀਤ? ਨਾ ਤੈਨੂੰ ਚੀਜ਼ੀ ਲੈ ਕੇ ਆਊਂਗੀ ਤੇਰੇ ਲਈ, ਵਧੀਆ ਸਕੂਲ 'ਚ ਪੜ੍ਹੂਗੀ ਸ਼ਮੀਤ, ਵੱਡੇ ਸਕੂਲ 'ਚ ਲਾਵਾਂਗੇ, ਸਾਰੇ ਚੌ ਪੂਰੇ ਕਰਨੇ ਮੈਂ ਮੇਰੇ ਸ਼ਮੀਤ ਦੇ। ਹੱਕ ਦਿੱਤੀ ਹੈ ਨਾ ਮੰਮਾ ਨੇ, ਮੇਰੀ ਸਿਆਣੀ ਧੀ ਵੱਡੀ ਹੋ ਕੇ IPS ਆਫਿਸਰ ਬਣੂਗੀ, ਠੀਕ ਹੈ, ਖੇਡਿਆ ਕਰਾਂਗੇ ਆਪਾਂ। ਤੂੰ ਐਂ ਕਰ, ਇੰਨੇ ਨਾ ਚੀਜ਼ੀ ਖਾ ਲਾ, ਠੀਕ ਹੈ? ਮੈਨੂੰ ਨਾ, ਮੇਰਾ ਨਾ ਪੁੱਤ ਸਰੀਰ ਬਹੁਤ ਜ਼ਿਆਦਾ ਦੁੱਖ ਰਿਹਾ, ਇੰਨੇ ਮੈਂ ਸੋ ਜਾਂਦੀ ਹਾਂ, ਤੂੰ ਖਾ ਕੇ ਫਿਰ ਤੂੰ ਸੋ ਜਾਈਂ, ਠੀਕ ਹੈ? ਗੋਪੀ, ਉਹਦਾ ਮਾਂ ਪੁੱਤ ਮੇਰੀ ਗੱਲ ਸੁਣ। ਹਾਂ ਬੇਬੇ, ਕੀ ਗੱਲ ਹੋ ਗਈ? ਮੈਨੂੰ ਤਾਂ ਉਹਨੇ ਕੰਜਰੀ ਨੇ ਬੜਾ ਤੰਗ ਕਰ ਰੱਖਿਆ, ਨਾ ਕੰਮ ਧੰਦਾ ਕਰਦੀ ਹੈ, ਸਾਰਾ ਦਿਨ ਮੈਂ ਕਰਦੀ ਫਿਰੀ ਜਾਂਦੀ ਹਾਂ, ਮੇਰੇ ਤਾਂ ਲੱਤਾਂ ਦੁਖਣ ਲੱਗ ਜਾਂਦੇ ਨੇ ਸਾਰਾ ਦਿਨ ਫਿਰਦੀ, ਤੇ ਕੁੜੀ ਉਹ ਨਹੀਂ ਸਾਂਭਦੀ, ਕੁੜੀ ਮੈਂ ਸਾਂਭਦੀ ਹੈਗੀ। ਚੱਲ ਬੇਬੇ, ਫਿਰ ਕੀ ਹੋ ਗਿਆ? ਵਿਚਾਰੀ ਬਿਮਾਰ ਹੈ, ਜਦੋਂ ਠੀਕ ਹੋਊਗੀ ਕਰ ਲਏਗੀ ਕੰਮ। ਵੀ ਕੀ ਬਿਮਾਰ ਹੈ, ਇਹਦਾ ਤਾਂ ਕੰਮ ਹੀ ਇਹੀ ਹੈ ਬਿਮਾਰ। ਤੇਰੇ ਵਾਸਤੇ ਇੱਕ ਰਿਸ਼ਤਾ ਆਇਆ ਗਾ। ਹਾਂ ਬੇਬੇ। 10 ਕਿੱਲੇ ਉਹਦੇ ਜ਼ਮੀਨ ਦੇ ਨੇ, ਠੀਕ ਹੈ, ਮੈਂ ਤੇਰੀ ਫੋਟੋ ਦਿਖਾਈ, ਉਹਨਾਂ ਨੂੰ ਪਸੰਦ ਆ ਗਈ, ਹੁਣ ਤੂੰ ਦੱਸ ਦੇ ਨੂੰ ਮਾਰ ਦਿੰਦੇ। ਪੱਕਾ ਰਿਸ਼ਤਾ ਉਹਦਾ, ਕੁੜੀ ਵਾਲੇ ਤਾਂ ਹਾਂ ਕਰੀ ਬੈਠੇ ਨੇ, 10 ਕਿੱਲੇ ਕੁੜੀ ਦੇ ਨਾਂ ਲਵਾਂਗੇ, ਇਕੱਲੀ ਇਕੱਲੀ ਕੁੜੀ ਆ। ਸਹੀ ਗੱਲ ਬੇਬੇ, ਭੁੱਖਾ ਮਰਨ ਨਾਲੋਂ ਤਾਂ ਮਾਰੇ ਚੰਗਾ ਕਿਸੇ ਨੂੰ। ਹੁਣ ਵੀ ਤਾਂ ਭੁੱਖੇ ਮਾਰੇ, ਇਹਨਾਂ ਨੇ ਕੰਜਰਾਂ ਨਹੀਂ ਦਿੱਤਾ, ਕੀ ਆ ਉੱਤੋਂ ਆਪਣਾ ਕਰਜਾਈ ਕਰਦੇ ਨੇ ਦਵਾਈਆਂ ਦੇ। ਹੋਰ ਬੇਬੇ, ਭਾਂਜ 1000-1500 ਦੀ ਰੋਜ਼ ਦੀ ਦਵਾਈ ਆਉਂਦੀ ਹੈ, ਫਿਰ ਜਮਾਂ ਖੁੰਜੇ। ਕਦੇ ਕਹਿੰਦੇ ਨੇ ਮੇਰੇ ਢੂਈ ਦੁੱਖਦੀ ਹੈ, ਕਦੇ ਕਹਿੰਦੀ ਮੇਰਾ ਸਿਰ ਦੁੱਖਦਾ, ਕਦੇ ਕਹਿੰਦੇ ਮੇਰਾ ਕੁਛ ਦੁੱਖਦਾ, ਮੈਂ ਉਹਦਾ ਅੱਗੋਂ ਬਿਮਾਰ ਪਈਆਂ, ਮੈਂ ਲੱਤਾਂ ਮੇਰੇ ਦੁੱਖਦੇ, ਮੈਂ ਫਿਰ ਵੀ ਬੁੜੀ ਤਿੰਮੀ ਫਿਰਦੀ ਹਾਂਗੀ। ਕੋਈ ਨਾ ਬੇਬੇ, ਕੁੜੀ ਨੂੰ ਉਹ ਨਹੀਂ ਲਵੇ ਲਾਉਂਦੀ ਹੈਗੀ, ਤੇਰੇ ਸਾਹਮਣੇ ਆ ਕੇ ਕੁਛ ਹੋਰ ਹੋ ਜਾਂਦੇ, ਨਾਟਕ ਦਿਖਾਉਣ ਲੱਗ ਜਾਂਦੀ ਹੈਗੀ। ਮੇਰੇ ਕੋਲ ਤਾਂ ਕਹਿੰਦੀ ਮੈਂ ਸੇਵਾ ਬਹੁਤ ਕਰਦੀ ਹਾਂ ਬੇਬੇ ਦੀ, ਕੱਖ ਨਹੀਂ ਕਰਦੀ, ਪਾਣੀ ਦਾ ਗਲਾਸ ਨਹੀਂ ਫੜਾਉਂਦੀ ਮੈਨੂੰ, ਸਾਰੇ ਕੰਮ ਮੈਂ ਕਰਦੀ ਹਾਂ। ਚੱਲ ਬੇਬੇ, ਸਰਾਣਾ ਚੁੱਪ ਚਾਪ ਚੱਲ, ਜੇ ਪਤਾ ਲੱਗ ਗਿਆ ਬੇਬੇ ਕਿਸੇ ਨੂੰ, ਕੁਛ ਨਹੀਂ ਪਤਾ ਲੱਗਦਾ ਪੁੱਤ, ਕੁਛ ਨਹੀਂ ਪਤਾ ਲੱਗਦਾ, ਚੱਲ ਕਿਸੇ ਨੂੰ ਕੀ ਪਤਾ ਲੱਗੂਗਾ, ਆਪਾਂ ਆਪਣੇ ਘਰ 'ਚ ਕੌਣ ਆਗਾ। ਚੱਲ ਠੀਕ ਹੈ ਬੇਬੇ, ਆ ਜਾ। ਚੱਲ ਗੋਪੀ, ਛੇਤੀ ਨਿਕਲ, ਚੱਲ ਦੇਖ ਮਰ ਗਈ, ਮਰ ਗਈ ਬੇਬੇ, ਮਰ ਗਈ ਇਹ ਤਾਂ, ਹੁਣ ਕਿਵੇਂ ਕਰਨਾ ਬੇਬੇ? ਇਹਨੂੰ ਆਪਾਂ ਰਿਸ਼ਤੇਦਾਰ 'ਚ ਫੋਨ ਕਰਦੇ, ਇਹਨਾਂ ਦੇ ਘਰ ਫੋਨ ਕਰਦੇ, ਲੈਗਾ ਲੱਕੜੀ ਡਰ ਗਈ, ਕੁਝ ਖਾ ਕੇ ਮਰ ਗਈ, ਤੇ ਮੈਨੂੰ ਦੇ ਲੱਕੜੀ ਡਰ ਗਈ, ਕੁੜੀ ਖੜ ਲੈ, ਆ ਜਾ ਪੁੱਤ, ਚੁੱਪ ਤੋਂ ਆ ਜਾ, ਆ ਜਾ, ਆ ਜਾ, ਚੁੱਪ ਚੁੱਪ, ਕੁਛ ਕੁਛ ਨਹੀਂ ਹੈਗਾ, ਆਪਾਂ ਤੇਰੀ ਦੂਜੀ ਮੰਮੀ ਲੈ ਆਵਾਂ, ਕੋਈ ਗੱਲ ਨਹੀਂ, ਚੁੱਪ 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 ਚੁੱਪ, ਆ ਜਾ ਹੁਣ, ਇਹਨੂੰ ਕਹਿੰਦੇ ਕੋਈ ਸੁੱਤੀ ਪਈ ਰਹੀ, ਇਹਦੇ ਭਰਾ ਨੂੰ ਫੋਨ ਕਰਕੇ ਆਪਾਂ ਕਹਿ ਦਿੰਦੇ ਵੀ ਉਹ ਕੁਝ ਖਾ ਕੇ ਮਰ ਗਈ ਆਪਣੇ ਆਪ, ਸਾਡਾ ਕੋਈ ਕਸੂਰ ਨਹੀਂ ਹੈਗਾ। ਆਹੋ, ਬਿਮਾਰ ਤਾਂ ਰਹਿੰਦੀ ਸੀ, ਬਿਮਾਰੀ ਤੋਂ ਤੰਗ ਹੋ ਕੇ ਮਰ ਗਈ, ਵਾਲਿਆਂ ਨੂੰ ਪਤਾ ਨਹੀਂ ਹੈਗਾ ਵੀ ਮੋਟਰਸਾਈਕਲ ਦੇ ਲੈ, ਚੱਲ ਕੋਈ ਗੱਲ ਨਹੀਂ, ਚੱਲ ਕੋਈ ਨਾ, ਛੇਤੀ ਨਿਬੇੜ ਫੋਨ ਕਰ। ਹਾਏ ਨੀ, ਤੈਨੂੰ ਕੀ ਹੋ ਗਿਆ, ਨੀ ਤੂੰ ਤਾਂ ਚੰਗੀ ਭਲੀ ਸੀ, ਹਾਏ ਹਾਏ, ਨੀ ਰਾਤ ਚੰਗੀ ਭਲੀ ਪਈ ਸੀ, ਕੀ ਹੋ ਗਿਆ ਤੈਨੂੰ, ਹਾਏ ਨੀ, ਮੇਰੇ ਪੁੱਤ ਦਾ ਘਰ ਹੀ ਉੱਜੜ ਗਿਆ। ਮਾਸੀ, ਹੋਇਆ ਕੀ ਸੀ ਭੈਣ ਨੂੰ? ਮੈਂ ਪੁੱਤ ਰਾਤ ਚੰਗੀ ਭਲੀ ਪਈ ਸੀ, ਰੋਟੀ ਖਾ ਕੇ ਸਵੇਰੇ ਦੇਖਿਆ ਮਰੀ ਉਹ ਪਈ ਸੀ, ਜੇ ਮੈਨੂੰ ਤਾਂ ਬਥੇਰਾ ਮਦਸੀਆਂ ਵਾਂਗੂ ਰੱਖਦੀ, ਮੈਨੂੰ ਤਾਂ ਬਥੇਰਾ ਪਿਆਰ ਕਰਦੀ ਸੀ, ਮੈਂ ਤਾਂ ਇੰਨੀ ਸੇਵਾ ਕਰਦੀ ਸੀ, ਹੁਣ ਕੌਣ ਦੇਖੂਗਾ ਮੈਨੂੰ, ਬਾਈ ਹੌਸਲਾ ਰੱਖ, ਹੌਸਲਾ, ਜਿੰਨੀ ਭੋਗਣੀ ਆ, ਜਿੰਨੀ ਰੱਬ ਨੇ ਲਿਖੀ ਹੁੰਦੀ ਭੋਗਣੀ ਆ ਬਾਈ, ਕੋਈ ਉਹ ਨਹੀਂ ਗਏ, ਗੱਲ ਤਾਂ ਸਹੀ ਆ ਬਾਈ, ਚੰਗੀ ਭਲੀ ਸੁੱਤੀ ਸੀ ਬਾਈ, ਜਿੰਨੀ ਲਿਖਾਈ ਸੀ ਉਹਨੇ ਉਨੀ ਭੋਗਣੀ ਸੀ ਨਾ, ਕੋਈ ਧੱਕਾ ਥੋੜਾ ਉਹਦੇ ਨਾਲ ਰੱਬ ਨਾਲ,
ਕੋਈ ਨਾ ਮੈਂ ਤਾਂ ਰਾਤ ਨੂੰ ਵੇਖਿਆ ਸਵੇਰੇ ਉੱਠੇ ਜਦੋਂ ਪਤਾ ਲੱਗਿਆ 4 ਵਜੇ ਸਾਹ ਹੀ ਨਹੀਂ ਲੈ ਰਹੀ ਮਰੀ ਪਈ ਹੈ ਬਾਈ ਜੇ ਤੂੰ ਐਵੇਂ ਰੋਣ ਲੱਗ ਗਿਆ ਜੇ ਤੂੰ ਵੀ ਟੁੱਟ ਗਿਆ ਤੇ ਜਵਾਕ ਉਹਦਾ ਕੀ ਬਣਨਾ ਇਹਦੇ ਵਾਲੇ ਵੇਖ ਕੇ ਚੁੱਪ ਕਰ ਇਹਦੇ ਵਾਲੇ ਵੇਖ ਕੇ ਜੀਣਾ ਸਿੱਖ ਹੁਣ ਤੇ ਰਹੀ ਆ ਸਾਰਾ ਕੁਛ ਇਹਦੀ ਪਰਵਰਿਸ਼ ਵਧੀਆ ਕਰ ਜਵਾਕ ਦੀ ਬਾਈ ਇਹਨੂੰ ਮਾਂ ਦੀ ਘਾਟ ਨਾ ਮਹਿਸੂਸ ਹੋਵੇ ਕੋਈ ਗੱਲ ਨੀ ਬਾਈ ਮੈਂ ਪੂਰੀ ਸੇਵਾ ਕਰਾਂਗਾ ਆਪਣੀ ਧੀ ਦੀ ਹਾਂ ਬਾਈ ਇਹਦਾ ਧਿਆਨ ਰੱਖ ਜਵਾਕ ਦਾ ਇਹਨੂੰ ਮਾਂ ਦਾ ਪਿਆਰ ਵੀ ਹੁਣ ਤੂੰ ਹੀ ਦੇਣਾ ਤੇ ਪਿਓ ਦਾ ਪਿਆਰ ਵੀ ਹੁਣ ਤੂੰ ਹੀ ਦੇਵੇਂਗਾ ਇਹਨੂੰ ਕੋਈ ਗੱਲ ਨੀ ਬਾਈ ਤੂੰ ਹੌਸਲਾ ਰੱਖ ਰੱਬ ਦੀਆਂ ਲਿਖੀਆਂ ਦੇ ਵਿੱਚ ਹੀ ਰਹਿਣਾ ਪੈਂਦਾ ਵੀਰੇ ਉਹਦੀ ਰਜ਼ਾ 'ਚ ਰਹਿਣਾ ਪੈਂਦਾ ਆਪਾਂ ਨੂੰ ਹੌਸਲਾ ਰੱਖ ਭਰਾਵਾ ਬਾਈ ਮੇਰਾ ਤਾਂ ਘਰ ਉੱਜੜ ਗਿਆ ਹੌਸਲਾ ਰੱਖ ਹੌਸਲਾ ਸਾਡਾ ਦੋਵਾਂ ਜੀਆਂ ਦਾ ਪਿਆਰ ਹੀ ਬਹੁਤ ਸੀ ਬਾਈ ਕੋਈ ਨਾ ਵੀਰੇ ਹੌਸਲਾ ਰੱਖ ਭਰਾਵਾ ਹੌਸਲਾ ਰੱਖ ਹੋਣਾ ਵੇ ਕੁੜੀ ਪਾਲਣੀ ਆ ਵੇ ਜੇ ਆਪਾਂ ਹੀ ਐਵੇਂ ਰੋਈ ਗਏ ਕਿਵੇਂ ਉਹਨੂੰ ਸਾਂਭਾਂਗੇ ਗੱਲ ਸੁਣ ਲਓ ਮੇਰੀ ਭੈਣ ਐਵੇਂ ਨੀ ਮਰੀ ਇਹਨੂੰ ਤੁਸੀਂ ਮਾਰਿਆ ਮਣੀ ਗੱਲਾਂ ਕਿਵੇਂ ਨਹੀਂ ਕਰਦਾ ਬਾਈ ਤੂੰ ਯਾਰ ਮੈਂ ਇੰਨਾ ਪਿਆਰ ਕਰਦਾ ਸੀ ਮਾਰਾ ਕਿਵੇਂ ਯਾਰ ਯਾਰ ਇੰਨੀ ਸਿਆਣੀ ਸੀ ਚੰਗੀ ਭਲੀ ਸੀ ਉਹ ਕੱਲ ਤਾਂ ਨਾ ਬਾਈ ਅਸੀਂ ਤਾਂ ਬਈ ਕਾਰਵਾਈ ਕਰਾਂਗੇ ਥਾਣੇ ਜਾਵਾਂਗੇ ਬਾਈ ਗੱਲ ਸੁਣੋ ਮੇਰੀ ਚੰਗੇ ਐਵੇਂ ਤੁਸੀਂ ਥਾਣੇ ਵਾਲੇ ਚੰਗੇ ਲੱਗਦੇ ਹੋ ਯਾਰ ਘਰੇ ਆਪਣੇ ਬੋਰੀ ਪਈ ਆ ਠੀਕ ਆ ਯਾਰ ਤੁਸੀਂ ਜਵਾਕ ਬਾਰੇ ਵੇਖ ਲਓ ਯਾਰ ਤੁਸੀਂ ਜਵਾਕ ਨੂੰ ਰੋਲਾਂ ਤੇ ਕਿਉਂ ਤੁਲੇ ਹੋ ਬਾਈ ਸਾਡੀ ਭੈਣ ਬੜੀ ਸਿਆਣੀ ਸੀ ਬਾਈ ਮਨ ਤੇ ਬਾਈ ਜੋ ਮੰਨਦੇ ਆ ਜੋ ਹੋ ਗਿਆ ਹੋ ਗਿਆ ਹੁਣ ਤੁਸੀਂ ਜਵਾਕ ਬਾਰੇ ਤੇ ਵੇਖ ਲਓ ਇਹਦੇ ਬਾਰੇ ਸੋਚੋ ਕੁਛ ਹੋਰ ਨਹੀਂ ਕੁਛ ਸੋਚਣਾ ਤਾਂ ਇਹਦਾ ਕੀ ਬਣੂਗਾ ਤੁਸੀਂ ਇਹਦੇ ਪਿਓ ਨੂੰ ਜੇਲ੍ਹ ਕਰਾ ਦੋਗੇ ਤੇ ਇਹਦਾ ਜਵਾਕ ਦਾ ਕੀ ਬਣੂਗਾ ਹੋਰ ਕੋਈ ਸਾਂਭ ਲਓ ਰਿਸ਼ਤੇਦਾਰ ਕਿਸੇ ਨੇ ਨਹੀਂ ਸਾਂਭਣੀ ਐਂ ਰੁਲ ਜਾਣਾ ਇਹਨੇ ਇਹਦੇ ਕਰਕੇ ਚੁੱਪ ਕਰ ਦਿਓ ਬਾਈ ਮੌਕਾ ਸਾਂਭ ਲਓ ਇਸ ਤੋਂ ਪਹਿਲਾਂ ਗੱਲ ਜ਼ਿਆਦਾ ਫੈਲੇ ਤੇ ਸਗੋਂ ਕੇਸ ਹੋ ਜਾਏ ਆਪਣੇ ਆਪ ਹੀ ਇਸ ਤੋਂ ਚੰਗਾ ਪਹਿਲਾਂ ਆਪਾਂ ਇਹਦਾ ਸੰਸਕਾਰ ਕਰ ਦਈਏ ਅਗਲ ਨੂੰ ਹੱਥ ਮਾਰੋ ਮਾੜਾ ਮੋਟਾ ਬਾਈ ਗੱਲ ਤਾਂ ਇਹਨਾਂ ਦੀ ਵੀ ਸਹੀ ਹੈ ਇਹਦੇ ਬਾਰੇ ਆਪਣੀ ਗੁੜੀ ਆ ਕਿੰਨੀ ਭੋਲੀ ਆ ਚਲੋ ਜਿਵੇਂ ਕਹਿੰਦਾ ਬਾਈ ਕਰ ਲੈਨੇ ਹੋਰ ਬਾਈ ਮੰਨ ਲਓ ਕਹਿਣਾ ਮੰਨ ਲਓ ਚਲੋ ਤੁਹਾਡੀ ਸਾਰਿਆਂ ਦੀ ਮੰਨਦੇ ਫਿਰ ਯਾਰ ਹੁਣ ਵੈਸੇ ਬਾਈ ਮੰਨ ਕੇ ਜੋ ਕੁਝ ਹੋ ਗਿਆ ਹੋ ਗਿਆ ਹੁਣ ਤੁਸੀਂ ਜਵਾਕ ਵੱਲ ਵੇਖ ਕੇ ਜਿਓ ਅੱਗੇ ਅੱਛਾ ਇਹਦੇ ਮੂੰਹ ਵੱਲ ਵੇਖ ਲਓ ਬਸ ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਫਿਲਮ ਦੇਖੀ ਅਗਰ ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਫਿਲਮ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਬਾਈ ਸ਼ੇਅਰ ਜ਼ਰੂਰ ਕਰ ਦਿਓ ਹੈ ਨਾ ਅੱਜ ਬਈ ਅਸੀਂ ਗੱਲ ਕੀਤੀ ਹੈ ਨਾ ਮੁਟਿਆਰਾਂ ਦੀ ਧੀਆਂ ਦੀ ਹੈ ਨਾ ਜਿਹੜੀਆਂ ਹਮੇਸ਼ਾ ਹੀ ਹੈ ਨਾ ਸਮਾਜ 'ਚ ਲਾਲਚੀ ਲੋਕਾਂ ਦੇ ਧੱਕੇ ਚੜ੍ਹ ਕੇ ਆਪਣੀ ਜਾਨ ਗਵਾ ਲੈਂਦੀਆਂ ਨੇ ਇਹ ਕੋਈ ਇੱਕ ਕੁੜੀ ਦੀ ਕਹਾਣੀ ਨਹੀਂ ਹੈਗੀ ਪੰਜਾਬ 'ਚ ਹੈ ਨਾ ਪੂਰੇ ਦੇਸ਼ 'ਚ ਇੰਨੀਆਂ ਕੁ ਕੁੜੀਆਂ ਨੇ ਜਿਹੜੀਆਂ ਹੈ ਨਾ ਲੋਕਾਂ ਦੇ ਲਾਲਚ 'ਚ ਆ ਕੇ ਦਾਸ ਦੀ ਬਲੀ ਚੜ੍ਹਦੀਆਂ ਨੇ ਤਾਂ ਉਹਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ ਕੋਈ ਅੱਗ ਲਾ ਕੇ ਫੂਕ ਦਿੰਦਾ ਕੋਈ ਗਲਫਰਾਸਾ ਦੇ ਦਿੰਦਾ ਹੈ ਨਾ ਪਿੱਛੋਂ ਮਗਨ ਮਸਦੇ ਹੰਝੂ ਵਹਾ ਕੇ ਜਾਂ ਉਹਨਾਂ ਦੇ ਜਵਾਕਾਂ ਦੀ ਆੜ 'ਚ ਆ ਕੇ ਨਾ ਬੰਦੇ ਬਚ ਜਾਂਦੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਿੱਥੇ ਤੱਕ ਮੈਂ ਦੇਖਿਆ ਨਾ ਬਾਈ ਗੋਪੀ ਹੈ ਨਾ ਯਾਰ ਵੀ ਲੋਕ ਉਹ 'ਚ ਨਾ ਸਿਰਫ 2% ਲੋਕ ਨੇ ਜਿਨ੍ਹਾਂ ਨੂੰ ਇਹ ਕਾਰਨਾਮਾ ਕਰਨ ਤੋਂ ਬਾਅਦ ਸਜ਼ਾ ਮਿਲੀ ਹੈ ਬਾਕੀ ਜਿਹੜੇ ਬਾਈ 98% ਲੋਕ ਨੇ ਨਾ ਉਹ ਸ਼ਰੇਆਮ ਐਵੇਂ ਫਿਰਦੇ ਆ ਆਪਣਾ ਵਿਆਹ ਕਰਵਾ ਕੇ ਨਵੀਂ ਜ਼ਿੰਦਗੀ ਸ਼ੁਰੂ ਕਰ ਲੈਂਦੇ ਹੈ ਨਾ ਬਟ ਜਿਹੜੀ ਕੁੜੀ ਵਿਚਾਰੀ ਮਾਰਦੀ ਕਾਰਨ ਕੀ ਹੁੰਦਾ ਉਹਨਾਂ ਦਾ ਐਵੇਂ ਫਿਰਨ ਦਾ ਕਾਰਨ ਬਾਈ ਇਹ ਆਪਾਂ ਨਾ ਖੁਦ ਹੈ ਨਾ ਵੀ ਸਭ ਤੋਂ ਵੱਡੇ ਹੈ ਨਾ ਜ਼ਿੰਮੇਵਾਰ ਆਪ ਆ ਕਿਉਂਕਿ ਜਦੋਂ ਉਹ ਕਹਿੰਦੇ ਆ ਕਿ ਵੀ ਜਿਸ ਫਿਲਮ 'ਚ ਦਿਖਾਇਆ ਗਿਆ ਨਾ ਵੀ ਉਹ ਕੁੜੀ ਦਾ ਕੀ ਬਣੂਗਾ ਨਾ ਆਪਾਂ ਉਸ ਕੁੜੀ ਦੇ ਅਤੇ ਬੱਚਿਆਂ ਨੂੰ ਤਰਸ ਖਾ ਕੇ ਵੀ ਆਪਾਂ ਵੀ ਜਿਹੜੇ ਉਹ ਕੁੜੀ ਦੇ ਘਰ ਵਾਲੇ ਹੁੰਦੇ ਨੇ ਉਹ ਸੋਚਦੇ ਨੇ ਜਿਹੜੇ ਬੱਚੇ ਨੇ ਉਹ ਰੁਲ ਜਾਣਗੇ ਹੈ ਨਾ ਉਸ ਕਰਕੇ ਉਹ FRI ਨਹੀਂ ਦਰਜ ਕਰਾਉਂਦੇ ਅਤੇ ਉਹਨੂੰ ਸਜ਼ਾ ਨਹੀਂ ਮਿਲਦੀ ਅਤੇ ਉਹਨੂੰ ਛੱਡ ਦਿੰਦੇ ਨੇ ਵੀ ਚੱਲ ਬੱਚੇ ਸਾਂਭ ਲਏਗਾ ਹੁਣ ਨਾਲੇ ਕਲੀਅਰ ਹੁੰਦਾ ਸਾਰਿਆਂ ਨੂੰ ਬਈ ਕਿ ਇਹ ਕਤਲ ਇਹਨੇ ਹੀ ਕੀਤਾ ਸਭ ਕੁਝ ਪਤਾ ਹੁੰਦਾ ਪਰ ਉਹਨੂੰ ਮਾਫ਼ ਕੀਤਾ ਜਾਂਦਾ ਕਿ ਬੱਚੇ ਰੁਲ ਜਾਣਗੇ 2 ਨੇ ਜਾਂ 3 ਨੇ ਜਿੰਨੇ ਵੀ ਨੇ ਬਾਕੀ ਬਾਈ ਪੈਸਾ ਹੈ ਨਾ ਵੀਰ ਪੈਸਾ ਦੇ ਕੇ ਨਾ ਸਾਰੇ ਛੁੱਟ ਜਾਂਦੇ ਕਈ ਵਾਰ ਨਾ ਪਰਿਵਾਰ ਗਰੀਬ ਹੁੰਦਾ ਹੈ ਨਾ
वह पैसा नहीं ला सकते क्योंकि फिर सिस्टम ही अपने इन्ना गंदा है ना भी जिते रिश्वत चलन लग जाती है ना कुड़ी वाले नी कमजोर हो जाते हैं क्योंकि एक तो अगले की कुड़ी चली जाती है दूजे ना अगला पैसा कितों लावे इन्ना है ना तो करके भी है ना हमेशा ही गुनाहगार है ना बचता है तो हमेशा बचता ही रहूगा ठीक है चाहे भाई किसी गुस्सा लगे चाहे गिला लगे है ना भी ये घर घर की कहानी हर थां ते ना कुड़ियां नूहां तंग किया जा रहा है कोई कह रहा है भी तू आईलैट्स कर लै तू बाहर नहीं जा रही तेरे बैंड नहीं आ रहे तू सानू मोटरसाइकिल नहीं दिता तू सानू पलटीना नहीं दिता सानू तू गहने घट लैके आई है ना भी बहुत सारिया ना एवं लैके आई समान की बी हर रोज है ना भी कलेस है कौलियां पिछे लड़ी जाए ने बुढ़िया है ना उन्होंने चीजा करके ना वो एक दूजे से जहर फैली जाता ना एक दूजे देख के बची जाती ने आखिर उन्होंने मार दिता बाई है ना जेड़े बाई साढ़े ज भैन साढ़िया फिल्म देख रही ने वो अपने मतलब घरद्या भी जरूर दिखाओ जी सिक्ख्या मिल सके है ना साढ़िया बहुत फिल्म आई ना दिखाओ पर आह फिल्म तो जरूर दिखाओ भाई है ना इन्हें शेयर करो क्योंकि बई यार है ना किसी को मारना है ना बई सब तो बड़ा गुनाह है ना बई यार किसी को मारो ना यार जो तुम्हें नहीं कोई चंगा लगता छड़ दो तलाक दे दो वो अपनी जिंदगी दोबारा तो शुरू कर लोगे पर मारन का की मतलब है यार ऑल वर्ल्ड चैलेंज के नाल विदेश विच बैठे 123 साल पुरानी गद्दी दे इकलौते वारिस गुरु जी सम्राट वालों सारे वीरां ते पैणां नूं अस्सलाम वालेकुम अजकल हर व्यक्ति अपनी निजी जिंदगी विच किसी ना किसी समस्या तो निराश है जेकर तुहाडी जिंदगी च भी कोई समस्या है जिवें कि घर विच कलेश मियां बीवी विच अनबन बच्चियां दा ना होना बच्चियां दा पढ़ाई विच मन ना लगना कहने तो बाहर होना बुरे नशियां विच पै जाना लॉटरी नंबर विदेश यात्रा ब्लैक मैजिक वशीकरण सौतन तो छुटकारा दुश्मन तो छुटकारा किते किराए दा खात्मा करवाउणा अते सेहत समस्या जेकर तुसी अपने पति दा प्यार पाउणा चाहुंदे हो वधिया संबंध बनाना चाहते हो अपने बॉयफ्रेंड नू अपने वश च करना चाहते हो अते मन चाह व्याह करवाना चाहते हो ते इना सारिया समस्यावां दा हल करवाना चाहते हो ते बिना कुछ सोचे गुरु जी सम्राट नाल अज ही संपर्क करो 9592507388 9592507388